हाँ जी बाई जी, सत श्री अकाल जी। हो ठीक हो जी बाई सारे? ਬਾਈ ਆਪਾਂ ਇੱਕ ਸੁੱਕੀ ਟਾਲੀ ਚੀਰਦੇ ਸੀਗੇ। ਇਹ ਆਪਣਾ ਇੱਥੋਂ ਗੇਅਰ ਤੋਂ ਚੱਲਦਾ, ਇੱਥੋਂ ਕਲੱਚ ਦੱਬਿਆ ਇਹਨਾਂ ਨਾਲ ਗੇਅਰ ਪਾ ਕੇ ਉਹ ਚੱਲਦਾ। ਇਹ ਇੱਧਰ ਟਰਾਲੀ ਯਾਰ ਆ ਜਿਹੜਾ ਵੱਡਾ, ਤੇ ਇਹਦੇ ਕਰਾਉਸ ਪਾਇਆ ਹੋਇਆ। ਉਧਰ ਲਾਰਾ ਇਕੱਲਾ ਖੜ ਵੀ ਜਾਂਦਾ ਤੇ ਇਹ ਚਲਾਉਣਾ ਇਕੱਲਾ ਵੀ ਚੱਲੇ ਨੇ। ਇੱਥੋਂ ਨਿਊਟਰਲ ਹੋਏ ਨੇ ਤੇ ਇੱਥੋਂ ਇਹ ਤਾਹਾਂ ਟਾਹਾਂ ਹੁੰਦਾ। ਤੇ ਇਹਦਾ ਜਿਹੜਾ ਗੇਅਰ ਆਹ ਦੂਜਾ ਛੋਟਾ ਇਹ ਇੱਥੇ ਹੀ ਪੈਂਦਾ, ਜਿੱਥੋਂ ਤਾਹਾਂ ਟਾਹਾਂ ਕਰਦਾ ਇੱਥੇ ਇਹਦਾ ਗੇਅਰ ਪੈਂਦਾ।